जलंधर शाहकोट उपचुनाव से पहले एक बड़ी खबर सामने आई है। मिली जानकारी के अनुसार पंजाब पुलिस ने SHO परमिंदर सिंह बाजवा को हिरासत में लिया है। सेशन कोर्ट में पहुंचे SHO बाजवा ने कहा कि पंजाब सरकार के अधिकारियों से उनकी जान को खतरा है। मिली जानकारी के अनुसार SHO परमिंदर सिंह बाजवा के सभी लाइसेंसी हथियार भी कब्जे में ले लिए गए हैं। आपको बता दें कि SHO परमिंदर सिंह बाजवा ने शाहकोट उपचुनाव के लिए कांग्रेसी उम्मीदवार हरदेव सिंह लाडी शेरेवालिया पर FIR दर्ज की थी, जिसके बाद पंजाब की सियासत में भूचाल आ गया था। इस घटना के बाद पंजाब के मुख्यमंत्री कैप्टन अमरिंदर सिंह ने एक प्रेस कॉन्फ्रेंस भी की थी, जिसमें उन्होंने SHO परमिंदर सिंह बाजवा के विपक्ष के साथ मिले होने की बात कही थी। कैप्टन अमरिंदर सिंह ने अकाली दल के दलजीत सिंह चीमा और आम आदमी पार्टी के नेता सुखपाल सिंह खैरा पर भी गंभीर आरोप लगाए। FIR रजिस्टर की थी, वो तो पहला 2:30 बजे एदी सुखपाल खैरा नाल गल हुई है, डॉक्टर चीमा नाल हुई है 6:30 बजे। ये सब साजिश तुसी आप हुण वर्कआउट कर लेना की उत्थे हो रहा है। दिस SHO नू उत्थों कढ़ाया सी राणा गुरजीत ने, ही वॉज MLA फ्रॉम कपूरथला। कपूरथला दे विच कोई पुलिस स्टेशन दा SHO होना है फॉर immoral purposes, let's put it this way, I won't go into details on that, immoral purposes. Onu kadaya si, and again I do not know how his name went up to the election committee for selection. The police will have to investigate why this name was sent. जिस पर दलजीत सिंह चीमा का कहना है कि एक आरोपी व्यक्ति जिस पर अवैध माइनिंग का पर्चा दर्ज है, उस पर कार्रवाई करने की बजाय मुख्यमंत्री उसका साथ दे रहे हैं, जबकि एक पुलिस अफसर जिसने अपनी ड्यूटी निभाई है तो उसी पर कार्रवाई की जा रही है। पंजाब पुलिस का पूरी तरह कांग्रेसीकरण हो चुका है और कैप्टन की शह पर भी बाजवा को हिरासत में लिया गया है। 24 घंटे इनक्वायरी तो मैं ता करा जो खिलाफ लाडी के खिलाफ तो पहला ही चल रहा वो स्टंट ऑपरेशन वीडियो नाभी पग बनी चिट्टा कमीज पजामा पाया 5 लख 10 लख मंग रहा मैं वीडियो वायरल हुई आ मैं की वेरीफाई करा दसो वीडियो तो पहला ही वायरल हुई है भाजी कदों की हुई है तेरे चैनल चलन रही है मोहन सिंह ने एप्लीकेशन दी मोहन सिंह मैं की करता एक पुलिस रूल यह भी कहता कि जो एप्लीकेशन जा मदई आना जरूरी नहीं हुंदा कोई फोन आता कोई तलाह मिलती है उत्थे FIR लॉज करनी बनती है इन्वेस्टिगेट करो जे वो कैंसल जे नहीं ठीक तो कैंसल कर दो। दिल्ली पुलिस हरियाणा पुलिस की करती है फोनों से FIR लॉज करती है ये तो गल्लां ने भी ओ जी ਤੁਸੀਂ ਮੌਕੇ 'ਤੇ ਜਾਓ ਵੈਰੀਫਾਈ ਕਰੋ ਮੌਕੇ 'ਤੇ ਜਾਓ ਮੈਂ SHO ਸ਼ਾਹਕੋਟ ਰਿਹਾ ਮੈਨੂੰ ਲਾਡੀ ਦੇ ਖਿਲਾਫ ਕਿਹੜੇ ਕਿਹੜੇ ਪ੍ਰੂਫ ਨਹੀਂ ਪਤਾ ਮੈਂ ਬੋਲਿਆ ਨਹੀਂ ਮੈਂ ਬਦਲੀ ਕਰਾਈ ਮੈਂ SSP ਨੂੰ ਕਿਹਾ ਮੈਂ ਇਸ ਇਨਸਾਨ ਦੇ ਨਾਲ ਨਹੀਂ ਰਹਿ ਸਕਦਾ ਮੈਂ ਪੋਲੀਟੀਕਲ ਪ੍ਰੈਸ਼ਰ ਇਸਦੇ ਮੈਂ ਇਹ ਜਿੱਦਾਂ ਦੀਆਂ ਗੱਲਾਂ ਕਰਦਾ ਮੈਂ ਨਹੀਂ ਰਹਿ ਸਕਦਾ ਚੇਂਜ ਵੀ ਇੰਚਾਰਜ ਯੂ ਵਿੰਗ ਇੰਚਾਰਜ ਨੂੰ ਪ੍ਰੋਟੈਕਟ ਸੈੱਲ ਮੈਂ ਲੱਗਾ ਮੇਰੀਆਂ ਰਿਕਵਰੀਜ਼ ਦੇਖੋ ਸ਼ਾਹਕੋਟ SHO ਦੀਆਂ ਰਿਕਵਰੀਆਂ ਦੇਖੋ ਬਾਕੀ ਜਲੰਧਰ ਪੁਲਿਸ ਦੀਆਂ ਰਿਕਵਰੀਆਂ ਦੇਖ ਲਓ ਪੰਜਾਬ ਪੁਲਿਸ ਦੀਆਂ ਰਿਕਵਰੀਆਂ ਦੇਖ ਲਓ 3 ਟਰੱਕ ਡੋਡਿਆਂ ਦੇ ਕਿੰਨੇ ਫੜੇ 60 ਬੋਰੀਆਂ 50 ਬੋਰੀਆਂ 25 ਬੋਰੀਆਂ ਮੈਂ ਫੜੇ ਸਮਗਲਰ ਜਿਹੜੇ ਅੰਦਰ ਗਏ ਮੈਂ ਭੇਜੇ ਉਹ ਕਹਿੰਦੇ ਬਾਜਵੇ ਨੂੰ ਨਹੀਂ ਮਾਰਨਾ ਬਾਜਵੇ ਦੇ ਨਿਆਣੇ ਮਾਰਨੇ ਅਤੇ ਮੇਰੀ ਪ੍ਰੋਟੈਕਸ਼ਨ ਸਿਕਿਉਰਿਟੀ ਕਿੱਥੇ ਆ ਹੁਣ ਦੱਸੋ ਮੇਰੀ ਤਾਂ ਗਨਮੈਨ ਵਾਪਸ ਲੈ ਲਏ ਮੇਰੀ ਸਿਕਿਉਰਿਟੀ ਵਾਪਸ ਲੈ ਲਈ ਕੀ ਸਾਡੀ ਮੈਂ ਇਕੱਲਾ ਮੈਂ ਹੁਣ ਆਪਣਾ ਇੱਕ ਆਹ ਮੇਰੇ ਕੋਲ ਹੈਗਾ ਮੇਰੇ ਆਪਣੇ ਪ੍ਰਾਈਵੇਟ ਵੈਪਨਸ ਹੈਗੇ ਮੈਂ ਲਏ ਰੱਖੇ ਆ ਮੈਂ ਪ੍ਰਪੇਅਰਡ ਮੈਨੂੰ ਮਾਰਨ ਆਊਗਾ ਨਾ ਕੋਈ ਤਾਂ ਮੈਂ ਅਨਪ੍ਰਪੇਅਰਡ ਤੁਸੀਂ ਰੈਜ਼ਿਗਨੇਸ਼ਨ ਦਿੱਤਾ ਸੀ ਹਾਂ ਮੈਂ ਦਿੱਤਾ ਸੀ ਜਦੋਂ ਮੇਰੇ ਬੌਸ ਦੇ ਪ੍ਰੈਸ਼ਰ ਇਹ ਪੈ ਗਿਆ ਸੀਗਾ ਕਿ ਤੂੰ ਇਹ ਕੀ ਕਰਤਾ ਵਾਈ ਯੂ ਰਜਿਸਟਰ ਦਾ ਕੇਸ ਮੈਂ ਕਿਹਾ ਜੀ ਮੈਂ ਜੋ ਕੀਤਾ ਸਹੀ ਕੀਤਾ ਮੈਨੂੰ ਕੈਂਸਲ ਕਰ ਦਿਉ ਤੁਸੀਂ ਮੈਂ FIR ਲੌਜ ਕੀਤੀ ਆ DSP SP ਬੈਠੇ ਆ ਬਲਕਾਰ ਸਿੰਘ DSP ਦਿਲਬਾਗ ਸਿੰਘ ਬੈਠੇ ਆ ਇਹਨਾਂ ਨੂੰ ਕਹੋ ਕੈਂਸਲ ਕਰ ਦੇਣ ਕਹਿੰਦੇ ਸੀ ਤੂੰ ਮੇਰਾ ਭਵਿੱਖ ਚੇਂਜ ਕਰਤਾ ਤੂੰ ਤਾਂ ਮੇਰੀ ਪ੍ਰਮੋਸ਼ਨ ਰੋਕਤੀ ਮੇਰਾ ਟੇਕ ਮਾਈ ਰਿਜ਼ਾਈਨ
ਰਿਜ਼ਾਈਨ ਦਿੱਤਾ। ਰਿਜ਼ਾਈਨ ਦੇ ਕੇ ਮੈਂ ਪੜ੍ਹਿਆ ਹੋਣਾ ਤੁਸੀਂ ਮੀਡੀਆ ਨੇ ਸਾਰੇ ਨੇ, ਮੈਂ ਰਿਜ਼ਾਈਨ ਦਿੱਤਾ। ਰਿਜ਼ਾਈਨ ਤੋਂ ਬਾਅਦ ਮੈਨੂੰ ਸੱਦਿਆ ਗਿਆ ਕਿ ਨਹੀਂ ਤੂੰ ਇਹ ਗਲਤ ਕੀਤਾ। ਬਲਕਾਰ ਸਿੰਘ SP ਸਾਹਿਬ ਮੀਡੀਏਟਰ ਬਣੇ ਵਿੱਚ, ਮੈਂ ਉਹਨਾਂ ਨੂੰ ਗੁਰੂ ਮੰਨਦਾ, ਹੁਣ ਵੀ ਮੰਨਦਾ, ਉਹ ਹੁਣ ਕਰੀ ਜਾਣ ਡੇ ਹੁਣੇ ਮੈਨੂੰ ਲੱਗਦਾ। ਮੈਂ ਰਿਜ਼ਾਈਨ ਦੇ ਕੇ ਮੈਨੂੰ ਸੱਦਿਆ, ਨਹੀਂ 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 ਤੂੰ ਇਹ ਨਹੀਂ ਕੀਤਾ, ਤੂੰ ਗਲਤ ਕੀਤਾ। ਤੂੰ ਲਿਖ, ਮੈਂ ਮੇਰਾ BP ਹਾਈ ਸੀ, ਮੈਂ ਠੀਕ ਨਹੀਂ ਸੀ, ਮੈਂ ਮੇਰੇ ਕੋਲ ਦੁਬਾਰਾ ਮੇਰਾ ਉਹ ਲਿਖਾ ਲਿਆ ਗਿਆ ਕਿ ਮੈਨੂੰ ਛੁੱਟੀ ਦਿੱਤੀ ਜਾਵੇ 2 ਦਿਨ। ਮੈਂ ਛੁੱਟੀ ਲੈ ਲਈ, ਹੁਣ ਮੈਂ 5 ਦਿਨ ਦੀ ਛੁੱਟੀ ਮੇਰੇ ਕੋਲ ਦੁਬਾਰਾ ਲਈ ਗਈ। ਕੱਲ੍ਹ ਜਿਹੜਾ ਜੋ ਮੇਰੇ ਕੋਲ ਲਿਖਾਇਆ ਗਿਆ, ਫਿਰ ਸੁਖਪਾਲ ਖਹਿਰਾ ਨੇ ਹਾਈ ਕੋਰਟ ਦੇ ਉਹਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਬੁਲਾਇਆ ਸੀ SSP ਚੇਂਜ ਕੀਤਾ ਜਾਵੇ, ਕਿਉਂਕਿ ਉਹ ਬਾਜਵੇ 'ਤੇ ਪ੍ਰੈਸ਼ਰ ਪਾ ਰਿਹਾ। ਮੈਂ ਉਹਦੇ ਆਧਾਰ 'ਤੇ ਮੈਨੂੰ ਬੁਲਾਇਆ ਗਿਆ ਕੱਲ੍ਹ, ਇੱਕ ਰਜੀਤ ਬਰਾੜ ਰਿਟਾਇਰਡ SP, ਉਹਨਾਂ ਨੂੰ ਵਿੱਚ ਪਾਇਆ ਗਿਆ ਮੇਰਾ ਉਹ ਆ, ਉਹਨੂੰ ਵਿੱਚ ਪਾ ਕੇ ਵਿਚੋਲਾ ਪਾ ਕੇ ਮੈਨੂੰ ਲਗਾਇਆ ਗਿਆ ਉੱਥੇ ਵੀ ਤੂੰ ਆ ਕੀ ਕਰਤਾ। ਅਤੇ ਮੇਰੇ ਕੋਲ ਲਿਖਾਇਆ ਗਿਆ ਕਿ ਮੈਂ ਬਸ ਮੇਰਾ ਮੈਂ ਕਾਹਲੀ ਦੇ ਵਿੱਚ ਅਸਤੀਫਾ ਦਿੱਤਾ ਸੀ, ਉਸ ਤੋਂ ਬਾਅਦ ਮੈਂ ਜਿਹੜੀ ਛੁੱਟੀ ਆ ਉਹ ਮੈਂ ਲਿਖੀ, ਮੈਂ BP ਫਲਾਨਾ ਉਹ ਜੋ, ਅਤੇ ਮੇਰੇ ਮੈਂ ਉਹ ਰਿਟਰਨ 'ਚ ਦਿੱਤਾ ਸਾਰਾ ਰਿਟਰਨ 'ਚ। ਅਤੇ ਮੈਨੂੰ ਸ਼੍ਰੀ ਨੌਨਿਹਾਲ ਸਿੰਘ IG ਸਾਹਿਬ ਨੇ PAP ਦੇ ਵਿੱਚ ਬੁਲਾਇਆ, ਜਿਹੜੇ ਕਹਿ ਰਹੇ ਕਿ ਮੈਨੂੰ SHO ਮਿਲਿਆ ਹੀ ਨਹੀਂ ਹਲੇ ਤੱਕ। ਕੱਲ੍ਹ ਉੱਥੇ ਉਹ SSP ਸਾਡੇ ਕੋਲ ਰਹੇ ਨੇ ਸ਼੍ਰੀਮਾਨ IPS ਇੰਦਰਵੀਰ ਆਲਸੋ ਗਿਆ। ਸੋ ਮੈਂ ਦੱਸਿਆ, ਮੈਂ ਕਿਹਾ ਮੈਂ ਸੱਪ ਚੈਂਟੂ, ਮੈਂ ਆਹ ਸਮਗਲਰ ਫੜੇ ਆ ਪੁਸ਼ਪਿੰਦਰ ਨੋਨੀ ਜਿਹਨੇ ASA ਗੁਰਦੇਵ ਮਰਡਰ ਕੇਸ, ਮੈਂ ਮੇਰੀਆਂ ਰਿਕਵਰੀ, ਮੈਂ ਕਿਹਾ ਮੈਂ ਫੜੇ SHO ਤੋਂ ਉੱਪਰ ਲੱਗਿਆ, ਮੈਂ ਫੜੇ ਸੀਗੇ ਉਹ। ਤਾਂ ਉਹਨੇ ਵੀ ਕਿਹਾ ਗ੍ਰੇਟ ਪੁਲਿਸ ਔਫਿਸਰ ਆ ਜੋ ਫਲਾਨਾ। ਅਤੇ ਮੈਂ ਉੱਥੇ ਮੈਨੂੰ ਕਹਿੰਦੇ ਵੀ ਆ ਤੂੰ ਜੋ ਹੁਣ ਲਿਖ ਕੇ ਦੇ ਰਿਹਾ ਠੀਕ, ਮੈਂ ਜੀ ਮੈਂ ਠੀਕ ਹੈ, ਮੈਂ ਆਪਣੇ ਬੌਸ ਦੇ ਖਿਲਾਫ਼ ਨਹੀਂ ਜਾਣਾ ਚਾਹੁੰਦਾ। ਨੋ ਕਹਿੰਦੇ ਹੀ ਇਜ਼ ਅੰਡਰ ਪ੍ਰੈਸ਼ਰ।